ਪਾਰਟੀ ਬਣਾਉਣ ਦੀ ਗੱਲ ਹੈ ਨਾ, ਉਹ ਤਾਂ ਗੱਲ ਖੜੀ ਹੈ ਅੰਮ੍ਰਿਤਪਾਲ ਤੇ ਵੀ ਉਹ ਕਦੋਂ ਆਉਂਦਾ। ਪਾਰਟੀ ਬਣਾਉਣ ਬਾਰੇ ਜਾਂ ਨਹੀਂ ਜੀ, ਬਾਹਰ ਕੱਢਣ ਬਾਰੇ ਜੀ। ਉਹਨਾਂ ਨੂੰ ਬਾਹਰ ਕਿਵੇਂ ਕੱਢੋ? ਐਨ ਐਸ ਏ ਹਟਾਓ ਉਹਦੀ। ਇਹ ਤਾਂ ਸਰਕਾਰੀ ਗੱਲਾਂ ਹੈ ਬਈ ਜੀ, ਲੋਕਾਂ ਨੂੰ ਉਸ ਤੋਂ ਖਤਰਾ ਹੈ। ਜਿਹੜੇ ਲੋਕਾਂ ਨੂੰ ਖਤਰਾ ਕਹਿੰਦੇ ਉਹਨਾਂ ਨੇ ਤਾਂ ਉਹਨੂੰ MP ਬਣਾਤਾ। ਔਰ SGPC ਚੋਣਾਂ ਨੂੰ ਲੈ ਕੇ ਤਿਆਰੀ ਹੈ? ਉਹ 100% ਲੜਾਂਗੇ ਜੀ। ਤੁਸੀਂ ਮੰਨਿਆ ਬਈ ਅੰਮ੍ਰਿਤਪਾਲ ਦਾ ਸਮਰਥਨ ਨਾ ਕਰੋ, ਪਰ ਜਿਹੜਾ ਉਹਦੇ ਨਾਲ ਧੱਕਾ ਹੋ ਰਿਹਾ ਹੈ ਉਹਦੇ ਬਾਰੇ ਤਾਂ ਬੋਲੋ ਨਾ। ਉਹਦੇ ਕੋਲੋਂ ਕਿਹੜੀ ਐਸੀ ਚੀਜ਼ ਬਰਾਮਦ ਹੋਈ ਹੈ, ਕਿਹੜਾ ਐਸਾ ਕੰਟਰੀ ਹੈ ਜਿਹਦੇ ਨਾਲ ਉਹਦੇ ਲਿੰਕ ਬਰਾਮਦ ਹੋਏ? ਕੁਛ ਨਹੀਂ ਬਰਾਮਦ ਹੋਇਆ ਜੀ, ਨਿਕਲਿਆ ਨਹੀਂ ਉਹਦੇ ਕੋਲੋਂ ਕੁਛ, ਫਿਰ ਵੀ NSA ਲਾਤਾ। ਹੁਣ ਪਤਾ ਹੀ ਲੱਗ ਗਿਆ ਕੌਮ ਨੂੰ ਬਈ ਇਹ ਕੌਮ ਨਾਲੋਂ ਵੱਧ ਰਾਮ ਰਹੀਮ ਨੂੰ ਚਾਹੁੰਦੇ ਹੈ। ਇਹ ਚਾਹੁੰਦੇ ਆ ਵੀ ਕੌਮ ਦੀ ਵੋਟ ਪਵੇ ਨਾ ਪਵੇ, ਸਾਨੂੰ ਰਾਮ ਰਹੀਮ ਦੀ ਪੈ ਜਾਵੇ। ਫਿਰ ਠੀਕ ਹੈ, ਫਿਰ ਰਾਮ ਰਹੀਮ ਕੋਲ ਹੀ ਜਾਓ, ਫਿਰ ਕੌਮ ਤੋਂ ਕਿਉਂ ਆਸ ਕਰਦੇ ਹੋ ਵੀ ਸਾਨੂੰ ਵੋਟਾਂ ਪਾਉਣ? ਗੱਲ ਡਾਈਵਰਟ ਕਰਕੇ ਉੱਧਰ ਲੈ ਜਾਏਗਾ। ਮੈਂ ਕਈ ਵਾਰੀ ਹੱਥ ਰੇਜ਼ ਵੀ ਕੀਤਾ, ਹੈਂਡ ਰੇਜ਼ ਕੀਤਾ, ਉਹਨਾਂ ਨੇ ਦੇਖੋ ਨੋਟ ਕਰੋ ਸਾਰੇ ਨਵੇਂ MP ਬੁਲਾਤੇ, ਮੈਨੂੰ ਨਹੀਂ ਬੁਲਾਇਆ। ਉਹ ਨਾਲ ਹੀ ਹੈ ਜੀ, ਸਾਡੀ ਗੱਲ ਕੋਈ ਫਰਕ ਨਹੀਂ ਹੈ। ਜੋ ਉਹਨਾਂ ਨੇ ਕਹਿਤਾ ਜਾਂ ਮੈਂ ਕਹਿਤਾ, ਹਾਂ ਸਹਿਮਤ ਹੀ ਹਾਂ ਜੀ, ਅਸੀਂ ਦੋਨੋਂ ਇੱਕ ਦੂਜੇ ਦੇ ਵਿਚਾਰ। SGPC ਦੀਆਂ ਚੋਣਾਂ ਆ ਰਹੀਆਂ ਨੇ, ਪਾਰਲੀਮੈਂਟ ਲਗਾਤਾਰ ਚੱਲ ਰਿਹਾ ਵਾ, ਔਰ ਚਰਚਾ ਦੇ ਵਿੱਚ ਨੇ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਖਾਲਸਾ ਹੋਰੀ ਕਹਿ ਰਹੇ ਨੇ ਕਿ ਹੁਣ ਨਵੀਂ ਪਾਰਟੀ ਬਣਾਈ ਜਾਏਗੀ। ਨਵੀਂ ਪਾਰਟੀ ਦੀ ਰੂਪਰੇਖਾ ਕੀ ਹੋਏਗੀ, ਔਰ SGPC ਚੋਣਾਂ ਦੇ ਨਾਲ ਨਾਲ ਕੀ ਜਿਮਨੀ ਚੋਣ ਲੜੀ ਜਾਏਗੀ? ਗੱਲਬਾਤ ਕਰਾਂਗੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਹੋਰਾਂ ਨਾਲ। ਖਾਲਸਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਇਸ ਵੇਲੇ ਲਗਾਤਾਰ ਜਦੋਂ ਤੁਸੀਂ ਐਲਾਨ ਕੀਤਾ ਕਿ ਨਵੀਂ ਪਾਰਟੀ ਬਣਾਈ ਜਾਏਗੀ, ਉਸ ਤੋਂ ਬਾਅਦ ਜਿਹੜੇ ਤੁਹਾਡੇ ਫੋਲੋਅਰ ਨੇ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਨੇ, ਉਹ ਰੂਪਰੇਖਾ ਪੁੱਛ ਰਹੇ ਨੇ ਕਿ ਕਿਸ ਤਰੀਕੇ ਦੀ ਰਣਨੀਤੀ ਹੋਏਗੀ, ਕੀ ਇਹ SGPC ਚੋਣਾਂ ਲੜਨ ਦੀ ਤਿਆਰੀ ਹੈ, ਕਿ ਜਿਮਨੀ ਚੋਣਾਂ ਲੜਨ ਦੀ ਤਿਆਰੀ ਹੈ, ਪ੍ਰਧਾਨ ਕੌਣ ਹੋਏਗਾ, ਕਿਸ ਤਰੀਕੇ ਦਾ ਖਰੜਾ ਹੋਏਗਾ? ਨਾ ਬੇਸਿਕਲੀ ਜਿਹੜੀ ਪਾਰਟੀ ਬਣਾਉਣ ਦੀ ਗੱਲ ਹੈ ਨਾ, ਉਹ ਤਾਂ ਗੱਲ ਖੜੀ ਹੈ ਅੰਮ੍ਰਿਤਪਾਲ ਤੇ ਵੀ ਉਹ ਕਦੋਂ ਆਉਂਦਾ। ਮੈਂ ਉਹਦੇ ਲਈ ਵੀ 28 ਤਰੀਕ ਦਾ ਟਾਈਮ ਲਿਆ ਅਮਿਤ ਸ਼ਾਹ ਜੀ ਤੋਂ, ਇਹੀ ਗੱਲ ਕਰਨੀ ਹੈ, ਤੇ ਉਹਨਾਂ ਨੇ ਟਾਈਮ ਦਿੱਤਾ ਵੀ ਹੈ ਅੰਮ੍ਰਿਤਪਾਲ ਬਾਰੇ ਗੱਲ ਕਰਨੀ ਹੈ। ਤੇ ਜਿਹੜੀ ਬਾਕੀ ਪਾਰਟੀ ਬਣਾਉਣੀ ਹੈ ਉਹ ਤਾਂ ਅੰਮ੍ਰਿਤਪਾਲ ਦੀ ਆਈ ਤੋਂ ਬਾਅਦ ਹੋਊਗੀ। ਜੇ ਸਪੋਜ਼ ਇਲੈਕਸ਼ਨ ਪਹਿਲਾਂ ਆ ਜਾਂਦੇ ਹੈ, ਸਾਨੂੰ ਪਾਰਟੀ ਬਣਾਉਣੀ ਪੈਂਦੀ ਹੈ, ਤਾਂ ਅਸੀਂ ਉਹਨਾਂ ਦੇ ਬਜ਼ੁਰਗਾਂ ਦੀ ਸ਼ਮੂਲੀਅਤ ਜ਼ਰੂਰ ਕਰਾਂਗੇ, ਚਾਹੇ ਬਾਪੂ ਜੀ ਪ੍ਰਧਾਨ ਬਣਨ ਜਾਂ ਅਗਵਾਈ ਕਰਨ ਜਾਂ ਰਲ ਕੇ ਕਰੀਏ, ਜਿਵੇਂ ਵੀ ਕਰਨਾ। ਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਵੀ ਕਿਵੇਂ ਅੱਗੇ ਵਧਾਂਗੇ, ਵੀ ਕਿਵੇਂ ਕਿਹੜੇ ਕਿਹੜੇ ਬੰਦਿਆਂ ਨੂੰ ਜੋੜਨਾ ਹੈ, ਕਿਹੜਿਆਂ ਨੂੰ ਨਹੀਂ ਜੋੜਨਾ, ਉਹ ਦੇਖਦੇ ਹਾਂ। ਬਾਕੀ ਬਾਅਦ ਦੀਆਂ ਗੱਲਾਂ। ਤੁਸੀਂ ਕਿਹਾ ਕਿ 28 ਤਰੀਕ ਤੋਂ ਟਾਈਮ ਮੰਗਿਆ, ਅਮਿਤ ਸ਼ਾਹ ਨਾਲ ਮੀਟਿੰਗ ਦਾ ਟਾਈਮ ਮੰਗਿਆ ਜਾਂ ਪਾਰਲੀਮੈਂਟ ਚ ਬੋਲਣ ਦਾ ਟਾਈਮ ਮੰਗਿਆ, ਔਰ ਕੀ ਗੱਲਬਾਤ ਹੋਏਗੀ? ਦੇਖੋ ਜੀ, ਜਿੱਥੇ ਤੱਕ ਪਹਿਲਾਂ ਤਾਂ ਜਿਹੜੀ ਪਾਰਲੀਮੈਂਟ ਦੀ ਗੱਲ ਹੈ, ਪਾਰਲੀਮੈਂਟ ਚ ਮੈਂ ਪਹਿਲਾਂ ਇੱਕ ਸਲਿੱਪ ਲਿਖ ਕੇ ਭੇਜੀ ਆਪਣੇ ਨਾਂ ਦੀ,
ਉਹ ਬੰਦਾ ਵਾਪਿਸ ਆ ਗਿਆ, ਉਹ ਕਹਿੰਦਾ ਜੀ ਥੱਲੇ ਮੈਟਰ ਲਿਖੋ ਕਿਸ ਤੇ ਬੋਲਣਾ। ਮੈਂ ਅੰਮ੍ਰਿਤਪਾਲ ਦਾ ਨਾਮ ਲਿਖਤਾ, ਮੈਂ 11:30 ਵਜੇ ਸਲਿਪ ਦਿੱਤੀ ਸੀ, ਲੰਚ ਟਾਈਮ 1:30 ਵਜੇ ਤੱਕ ਮੈਂ ਬੈਠਾ ਰਿਹਾ, ਮੈਨੂੰ ਬੁਲਾਇਆ ਨਹੀਂ। ਉਸ ਤੋਂ ਬਾਅਦ ਮੈਂ ਅਗਲੇ ਦਿਨ ਮੈਂ ਆਪੇ ਸਲਿਪ ਲਿਖੀ, ਆਪੇ ਦੇਣ ਗਿਆ। ਜਦ ਮੈਂ ਸਲਿਪ ਦੇਣ ਗਿਆ ਤਾਂ ਮੈਨੂੰ ਕਹਿੰਦੇ ਉੱਥੇ ਜਿਹੜੇ ਸਪੀਕਰ ਦੇ ਨਾਲ ਸਲਿਪ ਲੈਂਦੇ, ਕਹਿੰਦੇ ਜੀ ਤੁਸੀਂ ਬੋਲ ਨਹੀਂ ਸਕਦੇ ਇਸ ਤੇ। ਕਹਿੰਦੇ ਜੀ, ਮੈਂ ਕਿਹਾ ਕਿਉਂ ਨਹੀਂ ਬੋਲ ਸਕਦੇ? ਕਹਿੰਦੇ ਬਾਈ ਜੀ ਐਵੇਂ ਨਹੀਂ ਬੋਲ ਸਕਦੇ, ਜਾਂ ਤਾਂ ਤੁਹਾਡਾ ਡਰਾਅ ਨਿਕਲੇ 0 ਆਵਰ ਦਾ, ਜਿਹੜੇ 20 ਬੰਦਿਆਂ ਦਾ ਨਿਕਲਦਾ, ਜਾਂ ਤਾਂ ਤੁਹਾਡਾ ਉਹ ਨਿਕਲੇ, ਜਾਂ ਹਾਊਸ ਚ ਬਹਿਸ ਚੱਲਦੀ ਹੋਵੇ ਪਹਿਲਾਂ ਹੀ, ਤੁਸੀਂ ਤਾਂ ਬੋਲ ਸਕਦੇ ਹੋ, ਉਸ ਤੋਂ ਬਿਨਾਂ ਤੁਸੀਂ ਐਵੇਂ ਨਹੀਂ ਬੋਲ ਸਕਦੇ। ਮੈਂ ਕਿਹਾ ਠੀਕ ਹੈ ਜੀ, ਤੇ ਉਹਨਾਂ ਨੇ ਮੈਨੂੰ ਟਾਈਮ ਨਹੀਂ ਦਿੱਤਾ। ਬਾਕੀ ਜਿਹੜੇ ਮੇਰੇ ਟਾਈਮ ਲੈਣ ਦੀ ਗੱਲ ਹੈ, ਉਹ ਮੈਂ ਅਮਿਤ ਸ਼ਾਹ ਜੀ ਤੋਂ ਟਾਈਮ ਲਿਆ, ਹਾਊਸ ਚ ਬੋਲਣ ਦਾ ਟਾਈਮ ਨਹੀਂ ਲਿਆ। 28 ਤਰੀਕ ਨੂੰ ਤੁਸੀਂ ਅਮਿਤ ਸ਼ਾਹ ਨੂੰ ਕਿਹਾ ਕਿ ਮੈਂ ਹਾਊਸ ਚ ਬੋਲਣਾ, ਕੋਈ ਵੈਸੇ ਮੀਟਿੰਗ ਤੇ ਨਹੀਂ, ਹਾਊਸ ਚ ਨਹੀਂ ਬੋਲਣਾ, ਅਮਿਤ ਸ਼ਾਹ ਨੂੰ ਮਿਲਣਾ ਹੈ। ਮਿਲਣਾ ਕਿਸ ਮਸਲੇ ਤੇ, ਕੀ ਗੱਲਬਾਤ ਕਰਨੀ? ਅੰਮ੍ਰਿਤਪਾਲ ਦੇ ਮਸਲੇ ਤੇ, ਪਾਰਟੀ ਬਣਾਉਣ ਬਾਰੇ ਜਾਂ ਨਹੀਂ ਜੀ, ਬਾਹਰ ਕੱਢਣ ਬਾਰੇ ਜੀ। ਕਿ ਉਹਨਾਂ ਨੂੰ ਬਾਹਰ ਕਿਵੇਂ, ਬਾਹਰ ਕਿਵੇਂ ਕੱਢੋ? NSA ਹਟਾਓ ਉਹਦੀ, ਤਾਂ ਜੋ ਅਸੀਂ ਦੇਖੋ ਗੱਲ ਇਹ ਹੈ ਨਾ, ਹੁਣ ਇਹ ਤਾਂ ਸਰਕਾਰੀ ਗੱਲਾਂ ਹੈ ਬਈ ਜੀ, ਲੋਕਾਂ ਨੂੰ ਉਸ ਤੋਂ ਖਤਰਾ ਹੈ। ਜਿਹੜੇ ਲੋਕਾਂ ਨੂੰ ਖਤਰਾ ਕਹਿੰਦੇ, ਉਹਨਾਂ ਨੇ ਤਾਂ ਉਹਨੂੰ MP ਬਣਾਤਾ ਹੈ ਨਾ। ਇਹ ਤਾਂ ਸਿਰਫ ਕਹਿਣ ਦੀਆਂ ਗੱਲਾਂ ਹੈ, ਦੇਖਦੇ ਹਾਂ ਅਸੀਂ। ਟਾਈਮ ਮਿਲ ਗਿਆ 28 ਤਰੀਕ ਦਾ ਤੁਹਾਨੂੰ? ਟਾਈਮ ਮਿਲ ਗਿਆ 28 ਤਰੀਕ? ਹਾਂ 28 ਤਰੀਕ ਦਾ ਟਾਈਮ ਮਿਲ ਗਿਆ, ਦੇਖਦੇ ਆ ਗੱਲ ਕਰਕੇ ਜੇ ਸਾਡੀ ਮੰਨ ਲੈਣ। ਦੂਸਰਾ ਇਹ ਕਿ ਪਾਰਟੀ, ਤੁਸੀਂ ਕਹਿ ਰਹੇ ਹੋ ਕਿ ਜੇ ਇਲੈਕਸ਼ਨ ਪਹਿਲਾਂ ਆ ਗਏ ਤਾਂ ਪਹਿਲਾਂ ਵੀ ਅਨਾਊਂਸ ਕੀਤੀ ਜਾ ਸਕਦੀ ਹੈ, ਔਰ ਅੰਮ੍ਰਿਤਪਾਲ ਹੋਰਾਂ ਦੇ ਪਰਿਵਾਰ ਨੂੰ ਵਿੱਚ ਸ਼ਮੂਲੀਅਤ ਕੀਤੀ ਜਾ ਸਕਦੀ ਹੈ। ਇਹ ਤੈਅ ਕੀਤਾ ਕਿ ਜ਼ਿਮਨੀ ਚੋਣ ਲੜਨੀ ਹੈ ਜਾਂ ਨਹੀਂ ਲੜਨੀ? ਇਹਦੇ ਬਾਰੇ ਹਲੇ ਕੋਈ ਫੈਸਲਾ ਨਹੀਂ, ਜੇ ਤੁਹਾਨੂੰ ਸਹੀ ਗੱਲ ਦੱਸੀ ਹੈ, ਇਹ ਤਾਂ ਸਮਾਂ ਦੱਸੂਗਾ ਜੀ ਕਿਵੇਂ ਕਰਨਾ, ਕਿਉਂਕਿ ਅਕਤੂਬਰ ਚ ਆਣੀ ਹੈ, ਜ਼ਿਆਦਾ ਸਮਾਂ ਨਹੀਂ ਬਚਿਆ। ਔਰ ਕਲਸੀ ਹੋਰਾਂ ਨੇ ਐਲਾਨ ਕੀਤਾ, ਬਾਜੀਗੇ ਹੋਰਾਂ ਨੇ ਐਲਾਨ ਕੀਤਾ, ਉਹ ਨਾਲ ਨੇ, ਤਾਂ ਉਹਨਾਂ ਦੀ ਇਸ ਐਲਾਨ ਨੂੰ ਕਿਵੇਂ ਦੇਖਦੇ ਹੋ? ਨਹੀਂ ਉਹ ਤਾਂ ਵੈਸੇ ਇੱਕ ਵਾਰੀ ਆ ਗਿਆ ਜੀ, ਦੁਬਾਰਾ ਤਾਂ ਕੋਈ ਗੱਲ ਨਹੀਂ ਕੀਤੀ, ਅਜੇ ਕਲੀਅਰ ਨਹੀਂ ਕਿ ਜ਼ਿਮਨੀ ਚੋਣ ਲੜਨੀ ਹੈ। ਹਾਂ, ਔਰ SGPC ਚੋਣਾਂ ਨੂੰ ਲੈ ਕੇ ਤਿਆਰੀ ਹੈ? ਉਹ 100% ਲੜਾਂਗੇ ਜੀ। ਹਾਂ, ਉਹਦੇ ਵਾਸਤੇ ਸਾਨੂੰ ਕੈਂਡੀਡੇਟਸ ਵੀ ਵੱਧ ਚਾਹੀਦੇ ਆ, ਕਿਉਂਕਿ ਵੱਧ ਸੀਟਾਂ ਹੈ, ਤੇ ਕੋਈ ਨੀ ਲੜਾਂਗੇ, ਕੈਂਡੀਡੇਟਸ ਆਪਣੇ ਹੈਗੇ ਆ। ਕਿਉਂਕਿ ਇੱਕ ਸਪੇਸ ਅਕਾਲੀ ਦਲ ਦੀ ਨਾਰਾਜ਼ਗੀ ਦੀ ਵਜ੍ਹਾ ਕਰਕੇ ਜੋ ਲੋਕਾਂ ਨਾਲ ਹੋਈ ਹੈ ਉਹ ਖਾਲੀ ਪਈ ਹੈ, ਇਸੇ ਵਜ੍ਹਾ ਕਰਕੇ ਤੁਸੀਂ ਵੀ ਜਿੱਤੇ, ਅੰਮ੍ਰਿਤਪਾਲ ਹੋਰੀ ਵੀ ਜਿੱਤੇ। ਤੁਹਾਡੀ ਪਾਰਟੀ ਦਾ ਜਿਹੜਾ ਨਾਮ ਹੈ ਅਕਾਲੀ ਦਲ ਦੇ ਨਾਲ ਜੋੜ ਕੇ ਤੁਸੀਂ ਤੈਅ ਕਰ ਰਹੇ ਹੋ ਕਿ ਅਕਾਲੀ ਦਲ ਖਾਲਸਾ ਜਾਂ ਕੁਛ ਇਸ ਤਰੀਕੇ ਦੀ? ਅਕਾਲੀ ਦਲ ਹੀ ਬਣੇਗਾ ਜੀ। ਹਾਂ, ਅਕਾਲੀ ਦਲ ਹੀ ਬਣੂਗਾ। ਕੀ ਕੁਛ ਨਾਮ ਹੋ ਸਕਦਾ ਜਾਂ ਕਿਸ ਤਰੀਕੇ ਦੀ, ਕਿ ਅਕਾਲੀ ਦਲ, ਕਿਉਂਕਿ ਪਹਿਲਾਂ ਵੀ ਕਈ ਅਕਾਲੀ ਦਲ ਬਣੇ, ਅਕਾਲੀ ਦਲ 1920 ਜਾਂ ਕੁਛ ਇਸ ਤਰੀਕੇ ਦੇ? ਨਹੀਂ, ਉਹ ਦੇਖਦੇ ਆ ਜੀ, ਹਲੇ ਕੋਈ ਨਾਮ ਨਹੀਂ ਸੋਚਿਆ। ਨਾਮ ਅਕਾਲੀ ਦਲ ਨਾਲ ਜੁੜਿਆ ਜਾਏ, ਅਕਾਲੀ ਦਲ ਤਾਂ ਜੁੜੂਗਾ ਜੀ ਨਾਲ, ਕਿਉਂਕਿ ਸੰਪਰਕ ਕਿਤੇ ਨਾ ਕਿਤੇ ਜਿਹੜੇ ਬਾਗੀ ਹੋਏ ਨੇ ਚੰਦੂ ਮਾਜਰਾ, ਜਗੀਰ ਕੌਰ, ਉਹ ਪਿੱਛੇ ਘਰ ਵੀ ਗਏ ਅੰਮ੍ਰਿਤਪਾਲ ਹੋਰਾਂ ਦੇ, ਉਹਨਾਂ ਨਾਲ ਕੋਈ ਰਾਬਤਾ ਤੁਹਾਡਾ ਹੋ ਰਿਹਾ? ਤੁਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਣ ਦਾ ਸੋਚ ਰਹੇ ਹੋ, ਵਿਚਾਰ ਕਰ ਰਹੇ ਹੋ? ਹਾਂਜੀ, ਇਹ ਤਾਂ ਹੁਣ ਸਾਰੇ ਜਦੋਂ ਬਾਪੂ ਜੀ ਹੁਣ ਬੈਠਣਗੇ ਫਿਰ ਬੈਠ ਕੇ ਗੱਲ ਕਰਾਂਗੇ, ਦਿੱਤਾ ਜਾ ਸਕਦਾ, ਦਿੱਤਾ ਜਾ ਸਕਦਾ। ਔਰ ਇਸ ਦੇ ਨਾਲ ਨਾਲ, ਕਿਉਂਕਿ ਹੁਣ ਇਸ ਵੇਲੇ ਜੋ ਮਾਹੌਲ ਬਣਿਆ ਹੋਇਆ, ਇਸ ਮਾਹੌਲ ਦੇ ਵਿੱਚ ਤੁਹਾਨੂੰ ਪਾਰਲੀਮੈਂਟ ਵਿੱਚ ਬੋਲਣ ਦਾ ਜੇ ਮੌਕਾ ਨਹੀਂ ਮਿਲਿਆ, ਕਿਹਾ ਕਿ ਸੈਂਸਿਟਿਵ ਮੁੱਦਾ, ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ ਚਰਨਜੀਤ ਸਿੰਘ ਚੰਨੀ,
ਉਹ ਅੰਮ੍ਰਿਤਪਾਲ ਨੂੰ ਲੈ ਕੇ ਬੋਲੇ, ਉਹਨਾਂ ਨੇ ਸਮਰਥਨ ਦਿੱਤਾ, ਹੱਕ ਚ ਬੋਲੇ, ਹਾਲਾਂਕਿ ਕਾਂਗਰਸ ਪਾਰਟੀ ਨੇ ਕਿਨਾਰਾ ਕਰ ਲਿਆ, ਉਹਨਾਂ ਨੇ ਕਿਹਾ ਕਿ ਸਾਡਾ ਕੋਈ ਲੈਣ ਦੇਣ ਨਹੀਂ ਹੈ। ਕਿਸ ਤਰੀਕੇ ਨਾਲ ਚੰਨੀ ਹੋਰਾਂ ਨੂੰ ਤੁਸੀਂ ਦੇਖ? ਉਹਨਾਂ ਦਾ ਜੀ ਉਹੀ ਜ਼ੀਰੋ ਵਾਰ ਦਾ ਨਿਕਲਿਆ ਹੋਇਆ ਸੀ ਡਰਾ, ਲੇਕਿਨ ਉਹਨਾਂ ਦੀ ਸਟੇਟਮੈਂਟ ਜਿਹੜੀ ਅੰਮ੍ਰਿਤ, ਬਹੁਤ ਵਧੀਆ ਜੀ, ਬਹੁਤ ਵਧੀਆ, ਅਨਐਕਸਪੈਕਟਿਡ ਕੰਮ ਏ ਕਿ ਕੋਈ ਕਾਂਗਰਸ ਦਾ ਮੌਜੂਦਾ ਐਮ ਪੀ ਹੋਵੇ ਤੇ ਅੰਮ੍ਰਿਤਪਾਲ ਦੇ ਹੱਕ ਚ ਗੱਲ ਕਰੇ। ਚੰਗਾ ਲੱਗਾ? ਚੰਗਾ ਲੱਗਿਆ, ਓਬਵੀਅਸ ਹੈ ਜੀ। ਲੱਗਦਾ ਹੋਰ ਜਿਹੜੇ ਬਾਕੀ ਮੈਂਬਰ ਪਾਰਲੀਮੈਂਟ ਨੇ, ਕਿਉਂਕਿ ਇੱਕ ਤੁਸੀਂ ਹੋ ਅੰਮ੍ਰਿਤਪਾਲ ਨੇ, ਇਸ ਤੋਂ ਬਾਅਦ 11 ਹੋਰ ਨੇ, 11 ਚੋਂ ਚੰਨੀ ਨੇ ਬੋਲਿਆ 10 ਵਜੇ, ਉਹਨਾਂ ਨੂੰ ਵੀ ਗੱਲ ਸਮਰਥਨ ਦੇਣਾ ਚਾਹੀਦਾ ਜਾਂ ਬੋਲਣਾ ਚਾਹੀਦਾ? ਹਾਲਾਂਕਿ ਰੰਧਾਵਾ ਹੋਰੀ ਕਹਿ ਰਹੇ ਕਿ ਉਹਨਾਂ ਦਾ ਪਰਸਨਲ ਹੈ, ਵੜਿੰਗ ਹੋਰੀ ਵੀ ਖੁੱਲ ਕੇ ਨਹੀਂ ਬੋਲੇ। ਗੱਲ ਪਤਾ ਕੀ ਹੈ ਜੀ, ਐਟਲੀਸਟ ਤੁਸੀਂ ਮੰਨਿਆ ਬਈ ਅੰਮ੍ਰਿਤਪਾਲ ਦਾ ਸਮਰਥਨ ਨਾ ਕਰੋ, ਪਰ ਜਿਹੜਾ ਉਹਦੇ ਨਾਲ ਧੱਕਾ ਹੋ ਰਿਹਾ ਹੈ ਉਹਦੇ ਬਾਰੇ ਤਾਂ ਬੋਲੋ ਨਾ, ਉਹਦੀ ਤਾਂ ਨਿਖੇਧੀ ਕਰੋ ਧੱਕੇ ਦੀ। ਐਨ ਐਸ ਏ ਕਿਵੇਂ ਲਾਤਾ ਜੀ, ਐਨ ਐਸ ਏ ਵਾਲਾ ਉਹਦੇ ਕੋਲੋਂ ਕਿਹੜੀ ਐਸੀ ਚੀਜ਼ ਬਰਾਮਦ ਹੋਈ ਹੈ, ਕਿਹੜਾ ਐਸਾ ਕੰਟਰੀ ਹੈ ਜਿਹਦੇ ਨਾਲ ਉਹਦੇ ਲਿੰਕ ਬਰਾਮਦ ਹੋਏ? ਕੁਛ ਨੀ ਬਰਾਮਦ ਹੋਇਆ ਜੀ, ਨਿਕਲਿਆ ਨੀ ਉਹਦੇ ਕੋਲੋਂ ਕੁਛ, ਫਿਰ ਵੀ ਐਨ ਐਸ ਏ ਲਾਤਾ। ਦੂਜਾ ਵੀ ਇਹ ਕਿ ਪਿਛਲੇ ਦਿਨਾਂ ਚ ਤੁਸੀਂ ਦੇਖਿਆ ਹੋਣਾ ਸੁਖਬੀਰ ਸਿੰਘ ਬਾਦਲ ਜਥੇਦਾਰ ਸਾਹਿਬ ਕੋਲ ਸਪਸ਼ਟੀਕਰਨ ਦੇ ਕੇ ਆਏ, ਤੁਹਾਨੂੰ ਕੀ ਲੱਗਦਾ ਹੈ ਇਸ ਪੂਰੇ ਮਸਲੇ ਤੇ, ਕਿਉਂਕਿ ਲਗਾਤਾਰ ਆਵਾਜ਼ ਉੱਠਦੀ ਰਹੀ ਹੈ ਕਿ ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ, ਇਹ ਗਲਤੀਆਂ ਹੋਈਆਂ ਅਕਾਲੀ ਦਲ ਦੇ ਕੋਲ, ਹੁਣ ਜੇਕਰ ਜਥੇਦਾਰ ਸਾਹਿਬ ਦੋਸ਼ੀ ਕਰਾਰ ਦਿੰਦੇ ਨੇ, ਕਿਸ ਤਰੀਕੇ ਦੀ ਸਜ਼ਾ ਹੋ ਸਕਦੀ ਹੈ ਔਰ ਕੀ ਸਜ਼ਾ ਭੁਗਤਣ ਤੋਂ ਬਾਅਦ? ਸਜ਼ਾ ਭੁਗਤਣ ਤੋਂ ਬਾਅਦ ਇਹ ਕੀ ਹੈ ਵੀ ਉਸ ਇਹੋ ਜਿਹੇ ਕੰਮ ਨਹੀਂ ਕਰਦੇ, ਵੀ ਰਾਮ ਰਹੀਮ ਕੋਲ ਨਹੀਂ ਜਾਣਗੇ, ਇਹ ਕੋਈ ਸ਼ੋਰ ਛੋਟੀ ਤਾਂ ਨਹੀਂ ਹੈ? ਜਥੇਦਾਰ ਜੀ ਨੇ ਕੀ ਸਜ਼ਾ ਦੇਣੀ? ਕਹਿ ਦੇਣਗੇ ਜੀ ਮਹੀਨਾ ਉਰੇ ਸੇਵਾ ਕਰ ਦੋ, ਜੋੜਿਆਂ ਦੀ ਕਰ ਦੋ, ਇਹੋ ਜਿਹੀ ਸਜ਼ਾ ਹੁੰਦੀ ਹੈ ਨਾ, ਇਹੋ ਜਿਹੀ ਤਨਖਾਹ ਲੱਗਦੀ ਹੈ ਤੇ, ਪਰ ਐਵੇਂ ਹੈ ਨਾ ਇਹਨਾਂ ਦੀ, ਲੋਕਾਂ ਦਾ ਇਹਨਾਂ ਤੋਂ ਵਿਸ਼ਵਾਸ ਉੱਠ ਗਿਆ। ਜੇ ਸਜ਼ਾ ਭੁਗਤਣ ਤੋਂ ਬਾਅਦ, ਕਿਉਂਕਿ ਉਹ ਕਹਿ ਰਹੇ ਮੈਂ ਨਿਮਾਣਾ ਸਿੱਖ ਹੋ ਕੇ ਜਾ ਰਿਹਾ, ਤੁਹਾਨੂੰ ਲੱਗਦਾ ਕੌਮ ਜਿਹੜਾ ਇਸ ਵੇਲੇ ਵਿਸ਼ਵਾਸ ਨਹੀਂ ਕਰ ਰਹੀ ਜਾਂ ਜੋ ਉਹਨਾਂ ਨੂੰ ਸਮਰਥਨ ਨਹੀਂ ਕਰੂਗੀ ਵੀ ਨਹੀਂ ਵਿਸ਼ਵਾਸ ਕੌਮ ਨਹੀਂ ਜੀ? ਹੁਣ ਜਿਹੜਾ ਬੰਦਾ ਇੱਕ ਵਾਰੀ ਮਤਲਬ ਉਹਦਾ ਸਾਰਾ ਭੇਤ ਹੀ ਆ ਗਿਆ ਸਾਹਮਣੇ, ਹੁਣ ਪਤਾ ਹੀ ਲੱਗ ਗਿਆ ਕੌਮ ਨੂੰ ਬਈ ਇਹ ਕੌਮ ਨਾਲੋਂ ਵੱਧ ਰਾਮ ਰਹੀਮ ਨੂੰ ਚਾਹੁੰਦੇ ਆ, ਇਹ ਚਾਹੁੰਦੇ ਆ ਵੀ ਕੌਮ ਦੀ ਵੋਟ ਪਵੇ ਨਾ ਪਵੇ ਸਾਨੂੰ ਰਾਮ ਰਹੀਮ ਦੀ ਪੈ ਜਾਵੇ, ਹਨਾ? ਫਿਰ ਠੀਕ ਹੈ, ਫਿਰ ਰਾਮ ਰਹੀਮ ਕੋਲ ਹੀ ਜਾਓ, ਫਿਰ ਕੌਮ ਤੋਂ ਕਿਉਂ ਆਸ ਕਰਦੇ ਹੋ ਵੀ ਸਾਨੂੰ ਵੋਟਾਂ ਪਾਉਣ? ਕਿਉਂਕਿ SGPC ਦੇ ਵਿੱਚ ਅਜੇ ਵੀ ਅਕਾਲੀ ਦਲ ਦਾ ਰੁਤਬਾ ਉਸੇ ਤਰੀਕੇ ਨਾਲ ਹੈ, ਕਈ ਵਾਰ ਬਹੁਤ ਸਾਰੇ ਬੰਦੇ ਇਲੈਕਸ਼ਨ ਲੜੇ ਲੇਕਿਨ SGPC ਤੇ ਅਕਾਲੀ ਦਲ ਹੀ ਰਿਹਾ। ਹੁਣ SGPC ਦੀਆਂ ਚੋਣਾਂ ਜਲਦ ਐਲਾਨ ਕੀਤੀਆਂ ਜਾ ਸਕਦੀਆਂ, ਨਵੰਬਰ ਦਸੰਬਰ ਤੱਕ ਹੋ ਸਕਦੀਆਂ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਅਕਾਲੀ ਦਲ ਜਿਹੜੀ SGPC ਜਿੱਤ ਸਕਦੇ ਹੋ, ਨਵੀਂ ਅਕਾਲੀ ਦਲ ਬਣਾ ਕੇ? ਬਿਲਕੁਲ ਜੀ, ਜਿੱਤਾਂਗੇ, ਸਕਦੇ ਨੀ ਜਿੱਤਾਂਗੇ। ਚਿਹਰਾ ਹੈ ਕੋਈ ਜਿਹੜਾ ਪ੍ਰਧਾਨ ਨੂੰ ਲੈ ਕੇ ਸੋਚਿਆ ਜਾਂ? ਬਹੁਤ ਹੈ ਜੀ ਚਿਹਰੇ ਸਾਡੇ ਕੋਲ, ਕਾਹਦਾ ਘਾਟਾ ਹੈ? ਜਦ ਅਸੀਂ ਦੋ ਜਣੇ ਹੀ ਜਿੱਤ ਗਏ, ਮਹਾਰਾਜ ਨੇ ਕਿਰਪਾ ਕਰਤੀ, ਸੰਗਤ ਨੇ ਸਾਥ ਦੇਤਾ, ਫਿਰ ਕਾਹਦਾ ਘਾਟਾ, ਸਾਰਾ ਕੁਛ ਹੀ ਹੈ। ਹੁਣ ਤੱਕ ਪਾਰਲੀਮੈਂਟ ਦੇ ਵਿੱਚ ਤੁਸੀਂ ਕਿਹੜੇ ਕਿਹੜੇ ਮੁੱਦੇ ਚੁੱਕੇ ਨੇ ਜਾਂ ਤੁਹਾਨੂੰ ਮੌਕਾ? ਕੋਈ ਨਹੀਂ ਜੀ, ਮੈਨੂੰ ਮੌਕਾ ਨਹੀਂ ਦਿੰਦੇ ਉਹ ਬੋਲਣ ਦਾ, ਉਹਨਾਂ ਨੂੰ ਪਤਾ ਵੀ ਇਹ ਗੱਲ ਡਾਇਵਰਟ ਕਰਕੇ ਉਧਰ ਲੈ ਜਾਏਗਾ। ਮੈਂ ਕਈ ਵਾਰੀ ਹੱਥ ਰੇਸ ਵੀ ਕੀਤਾ, ਹੈਂਡ ਰੇਸ ਕੀਤਾ, ਉਹਨਾਂ ਨੇ ਦੇਖੋ ਨੋਟ ਕਰੋ ਸਾਰੇ ਨਵੇਂ MP ਬੁਲਾਤੇ, ਮੈਨੂੰ ਨਹੀਂ ਬੁਲਾਇਆ। ਵਜ੍ਹਾ ਹੁਣ ਉਹ ਜਾਣਨ ਬਈ ਕੀ ਗੱਲ ਹੈ, ਜਾਣ ਕੇ ਨਹੀਂ ਬੁਲਾਉਂਦੇ, ਉਹਨਾਂ ਨੂੰ ਪਤਾ ਵੀ ਇਹਨੇ ਐਸੀ ਗੱਲ ਕਰ ਦੇਣੀ ਹੈ ਤੇ ਜਿਹਦੇ ਨਾਲ ਮਤਲਬ ਪ੍ਰਭਾਵ ਲੋਕਾਂ ਦੇ ਵਿੱਚ ਜਾਏਗਾ,
ਤੁਸੀਂ ਪਿਛਲੇ ਇੰਟਰਵਿਊ ਚ ਕਿਹਾ ਸੀ ਕਿ ਪਾਰਲੀਮੈਂਟ ਦੇ ਗਲਿਆਰੇ ਚ ਤੁਸੀਂ ਜਾ ਰਹੇ ਸੀ, ਰਾਹੁਲ ਗਾਂਧੀ ਨੇ ਤੁਹਾਨੂੰ ਸਤਿ ਸ੍ਰੀ ਅਕਾਲ ਕਿਹਾ, ਉਸ ਪਾਰਲੀਮੈਂਟ ਦੇ ਵਿਚ ਕੰਗਨਾ ਰਣਾਵਤ ਵੀ ਬੈਠਦੀ ਹੈ, ਤੁਹਾਡੀ ਸੀਟ ਦੇ ਨੇੜੇ ਤੇੜੇ ਬੈਠੇ ਹੁੰਦੇ ਨੇ, ਕੰਗਨਾ ਰਣਾਵਤ ਨਾਲ ਕੋਈ ਗੱਲਬਾਤ ਹੋਈ ਤੁਹਾਡੀ? ਨਹੀਂ, ਕੋਈ ਗੱਲਬਾਤ ਕੰਗਨਾ ਰਣਾਵਤ ਮਿਲੇ ਨੀ, ਕੋਈ ਸਤਿ ਸ੍ਰੀ ਅਕਾਲ ਨੀ ਹੋਈ? ਕੁਛ ਨਹੀਂ, ਨਹੀਂ ਮਿਲੇ ਆ, ਮੈਂ ਤਾਂ ਜਿਵੇਂ ਮੈਂ ਜਾਣਾ ਹੁੰਦਾ ਇਧਰੋਂ ਕ੍ਰੋਸ ਕਰਦੇ ਆ, ਨਹੀਂ ਉਹ ਨੀ, ਕੋਈ ਗੱਲ ਨੀ, ਕੋਈ ਸਤਿ ਸ੍ਰੀ ਅਕਾਲ ਨੀ, ਕੋਈ ਗੱਲਬਾਤ ਨੀ, ਕੋਈ ਗੱਲ। ਕਿਉਂਕਿ ਕਹਿੰਦੇ ਕਿ ਜਿਹੜਾ ਸ਼ਖਸ ਹੁੰਦਾ ਨਾ, ਉਹ ਜਿੱਥੇ ਵੀ ਖੜਾ ਹੁੰਦਾ ਉਹਦੀ ਘਰਵਾਲੀ ਦਾ ਬਹੁਤ ਵੱਡਾ ਰੋਲ ਹੁੰਦਾ, ਪਰਦੇ ਦੇ ਪਿੱਛੇ ਘਰ ਸੰਭਾਲਣਾ, ਬੱਚੇ ਸੰਭਾਲਣੇ, ਜਦੋਂ ਔਖਾ ਦੌਰ ਸੀ ਉਸ ਔਖੇ ਦੌਰ ਚ ਜਦੋਂ ਕੋਈ ਨੇੜੇ ਨਹੀਂ ਸੀ, ਘਰਵਾਲੀ ਨੇ ਬੜਾ ਸੰਭਾਲਿਆ। ਸੰਦੀਪ ਹੋਰੀ ਨਾਲ ਬੈਠੇ ਨੇ, ਸੰਦੀਪ ਹੋਰ ਖਾਲਸਾ ਹੋਰੀ, ਕਿੱਡਾ ਅਹਿਮ ਸੀਗਾ ਲੋਕਾਂ ਦਾ ਨਜ਼ਰੀਆ, ਜਿਹੜੇ 15 ਸਾਲ ਤੁਹਾਡੇ ਵਿਆਹ ਨੂੰ ਤਕਰੀਬਨ ਹੋ ਗਏ ਨੇ, ਉਹ ਵੀ ਦੌਰ ਦੇਖਿਆ ਤੁਸੀਂ ਜਦੋਂ ਰੋਟੀ ਦੇ ਵੀ ਲਾਲੇ ਸੀਗੇ, ਖੇਤਾਂ ਚ ਤੁਸੀਂ ਰਹਿੰਦੇ ਸੀਗੇ, ਔਰ ਤੁਸੀਂ ਨਾਲ ਤੁਸੀਂ ਰਹਿੰਦੇ ਸੀਗੇ, ਤਾਂ ਫੇਰ ਜਦੋਂ ਸੰਭਾਲਿਆ, ਸਾਰੀ ਸਿਚੁਏਸ਼ਨ ਸੰਭਾਲੀ, ਅੱਜ ਲੋਕਾਂ ਦਾ ਨਜ਼ਰੀਆ, ਅੱਜ ਲੋਕਾਂ ਨੇ ਹੱਥਾਂ ਤੇ ਚੱਕ ਲਿਆ, ਹੁਣ ਦੁਨੀਆਂ ਦਾ ਨਜ਼ਰੀਆ ਜਿਹੜਾ ਉਹ ਬਦਲਿਆ ਨਜ਼ਰ ਆ ਰਿਹਾ। ਇਹਦੇ ਵਿੱਚ ਇਹ ਕਾਰਨ ਹੈ ਕਿ ਜੇ ਸਾਨੂੰ ਕੌਮ ਨੇ ਇਸ ਯੋਗ ਸਮਝਿਆ ਹੈ ਹਨਾ, ਕਿ ਅਸੀਂ ਉਹਨਾਂ ਦੀ ਸੇਵਾ ਕਰ ਸਕਦੇ ਹਾਂ, ਤੇ ਜਿਸ ਤਰ੍ਹਾਂ ਮੇਰੇ ਮਦਰ ਸੀਗੇ ਬੀਬੀ ਬਿਮਲ ਕੌਰ ਖਾਲਸਾ, ਉਹਨਾਂ ਨੇ ਕੌਮ ਦਾ ਫਰਜ਼ ਨਿਭਾਇਆ ਹਨਾ, ਸੇਵਾ ਦਾ ਫਰਜ਼ ਨਿਭਾਇਆ, ਸ਼ਹੀਦ ਭਾਈ ਬੇਅੰਤ ਸਿੰਘ ਉਹਨਾਂ ਨੇ ਕੀਤਾ ਹੈ, ਤੇ ਕੌਮ ਵੀ ਸਾਡੇ ਤੋਂ ਆਸ ਰੱਖਦੀ ਹੈ ਕਿ ਅਸੀਂ ਵੀ ਉਦਾਂ ਦੀ ਉਹਨਾਂ ਦੀ ਸੇਵਾ ਦੇ ਵਿੱਚ ਹਰ ਟਾਈਮ ਹਾਜ਼ਰ ਰਹੀਏ, ਤੇ ਅਸੀਂ ਹਰ ਟਾਈਮ ਹਾਜ਼ਰ ਵੀ ਰਵਾਂਗੇ ਉਹਨਾਂ ਲਈ। ਸਰਬਜੀਤ ਹੋਰਾਂ ਦੀ ਸਭ ਤੋਂ ਚੰਗੀ ਗੱਲ ਕਿਹੜੀ ਲੱਗਦੀ ਹੈ ਔਰ ਸਭ ਤੋਂ ਮਾੜੀ ਗੱਲ ਕਿਹੜੀ ਲੱਗਦੀ ਹੈ? ਕਦੇ ਝੂਠ ਨਹੀਂ ਬੋਲਦੇ, ਹਾਂਜੀ, ਤੇ ਨਾ ਹੀ ਕਿਸੇ ਨਾਲ ਕਹਿ ਲਓ, ਅੱਜ ਤੱਕ ਜਿੱਦਾਂ ਮੇਰੇ 15 ਸਾਲ ਹੋਏ ਵਿਆਹ ਨੂੰ, ਅੱਜ ਤੱਕ ਮੈਂ ਕਿਸੇ ਨੇ ਦੇਖਿਆ ਕਿ ਕਿਸੇ ਨਾਲ ਕੋਈ ਇੱਕ ਪੈਸੇ ਦੀ ਵੀ ਹੇਰ ਫੇਰ ਕੀਤੀ। ਮਾੜੀ ਗੱਲ ਕਿਹੜੀ ਲੱਗਦੀ ਹੈ? ਘਰ ਚ ਅਮੂਮਨ ਕਈ ਵਾਰ ਘਰ ਵਾਲੀ ਨਾਰਾਜ਼ ਵੀ ਹੋ ਜਾਂਦੀ ਹੈ ਕਿ ਆਹ ਚੀਜ਼ ਤੁਹਾਡੀ ਚੰਗੀ ਨਹੀਂ ਹੈ, ਤੁਸੀਂ ਘਰ ਚ ਆਹ ਚੀਜ਼ਾਂ ਨਹੀਂ ਚੰਗੀਆਂ ਕਰਦੇ, ਕਿਹੜੀ ਚੀਜ਼ ਮਾੜੀ ਵੀ ਲੱਗਦੀ? ਹੁਣ ਕਿਉਂਕਿ ਬੜੀ ਅਹਿਮ ਵੱਡੀ ਜ਼ਿੰਮੇਵਾਰੀ ਹੈ ਫਰੀਦਕੋਟ ਦੀ, ਤੁਸੀਂ ਕਵਰਿੰਗ ਕੈਂਡੀਡੇਟ ਵੀ ਸੀਗੇ ਫਰੀਦਕੋਟ, ਤੁਸੀਂ ਹਲਕੇ ਚ ਹੁਣ ਘੁੰਮ ਰਹੇ ਹੋ, ਨਾਲ ਜੇ ਲੋਕਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਨੇ ਕਿ ਆਹ ਸ਼ਿਕਾਇਤ ਹੈ ਜਾਂ ਆਹ ਨਾਰਾਜ਼ਗੀ ਹੈ, ਕਈ ਵਾਰ ਮੈਮੋਰੈਂਡਮ ਕਿਸਾਨ ਜਥੇਬੰਦੀਆਂ ਵੀ ਦਿੰਦੀਆਂ ਨੇ, ਉਹ ਤੁਸੀਂ ਲੈਂਦੇ ਹੋ, ਦੱਸਦੇ ਹੋ ਕਿ ਆਹ ਚੀਜ਼ਾਂ ਠੀਕ ਕਰੋ ਜਾਂ ਚੀਜ਼ਾਂ ਕਰੋ? ਹਾਂਜੀ ਸਰ, ਜਿੱਦਾਂ ਪਿੱਛੇ ਸਾਰੇ ਆਪਣੇ ਕਿਸਾਨਾਂ ਨੇ ਧਰਨਾ ਲਾਇਆ ਸੀ ਇਕੱਠੇ ਹੋ ਕੇ ਸਾਰੇ ਦਫ਼ਤਰ ਦੇ ਵਿੱਚ, ਤੇ ਅਸੀਂ ਉੱਥੇ ਮੰਗ ਪੱਤਰ ਲੈਣ ਵੀ ਗਏ ਸੀ, ਤੇ ਉੱਥੇ ਬਕਾਇਦਾ ਉਹਨਾਂ ਨੂੰ ਕਹਿ ਕੇ ਵੀ ਆਈ ਸੀ ਕਿ ਅਸੀਂ ਤੁਹਾਡੇ ਨਾਲ ਹਾਂ ਤੇ ਤੁਹਾਡੀ ਗੱਲ ਜ਼ਰੂਰ ਕਰਾਂਗੇ, ਤੇ ਫਿਰ ਮੈਂ ਖਾਲਸਾ ਜੀ ਨੂੰ ਆ ਕੇ ਉਹ ਪੇਪਰ ਵੀ ਜਿਹੜੇ ਉਹਨਾਂ ਨੇ ਸੰਬੰਧਾਂ ਰੱਖੀਆਂ ਸੀ ਉਹ ਇਹਨਾਂ ਨੂੰ ਦਿੱਤੀਆਂ ਸੀਗੀਆਂ, ਤੇ ਇਹਨਾਂ ਨੇ ਸਾਰੀਆਂ ਪੜ੍ਹ ਕੇ, ਤੇ ਹੁਣ ਜਦੋਂ ਮੌਕਾ ਦੇਣਗੇ ਸਾਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਦਾ, ਤੇ ਜ਼ਰੂਰ ਅਸੀਂ ਮੰਗਾਂ ਰੱਖਾਂਗੇ ਉਹਨਾਂ ਦੀਆਂ, ਤੇ ਮਜ਼ਦੂਰਾਂ ਦੀਆਂ ਵੀ ਰੱਖਾਂਗੇ, ਬੰਦੀ ਸਿੰਘਾਂ ਦੀ ਵੀ ਰੱਖਾਂਗੇ, ਤੇ ਜਿਹੜਾ ਗੁਰਮਾਰਾ ਤੇ ਬੇਅਦ ਵੀ ਹੋਈ ਆ ਉਹਦੇ ਲਈ ਵੀ ਅਸੀਂ ਬੋਲਾਂਗੇ, ਸਾਨੂੰ ਬੋਲਣ ਦਾ ਅਸੀਂ ਚਾਹੁੰਦੇ ਹਾਂ ਕਿ ਇੱਕ ਵਾਰ ਮੌਕਾ ਦਿੱਤਾ ਜਾਵੇ ਪਾਰਲੀਮੈਂਟ ਦੇ ਵਿੱਚ। ਤੁਸੀਂ ਕਿਉਂਕਿ ਕਵਰਿੰਗ ਕੈਂਡੀਡੇਟ ਸੀਗੇ, ਅੱਗੋਂ 2027 ਦੀਆਂ ਵਿਧਾਨ ਸਭਾ ਚੋਣਾਂ ਵੀ ਆਉਣੀਆਂ, SGPC ਚੋਣਾਂ ਵੀ ਆਉਣੀਆਂ, ਤੁਹਾਡਾ ਇੰਟਰਸਟ ਹੈ ਕਿ ਤੁਸੀਂ ਵੀ ਐਕਟਿਵ ਸਿਆਸਤ ਚ ਆਓ? ਫਿਲਹਾਲ ਤਾਂ ਮੇਰਾ ਇਹ ਹੈ ਕਿ ਮੈਂ ਬੱਚਿਆਂ ਨੂੰ ਦੇਖਾਂ, ਮੇਰਾ ਇੱਦਾਂ ਦਾ ਹੈ ਨਹੀਂ, ਬਾਕੀ ਜੋ ਜਿੱਦਾਂ ਦਾ ਸਮਾਂ ਹੋਏਗਾ ਉਦੋਂ ਦੇਖਾਂਗੇ। ਲੜਨਗੇ, ਮਨ ਹੈ ਕਿ ਵੀ ਇਲੈਕਸ਼ਨ ਲੜਨ? ਕਿਉਂਕਿ ਜਿਹੜਾ ਮਾਲਵਾ ਹੈ ਨਾ, ਮਾਲਵੇ ਚ ਤਾਂ ਹਰਸਿਮਰਤ ਬਾਦਲ ਜਿਹੜੇ ਨੇ ਜਾਣੇ ਜਾਂਦੇ ਨੇ, ਰਜਿੰਦਰ ਕੌਰ ਭੱਠਲ ਜਾਣੇ ਜਾਂਦੇ ਨੇ, ਜਾਂ ਫਿਰ ਪ੍ਰਨੀਤ ਕੌਰ ਜਾਣੇ ਜਾਂਦੇ ਨੇ ਸਿਆਸਤ, ਤੁਹਾਨੂੰ ਲੱਗਦਾ ਹੈ ਕਿ ਸੰਦੀਪ ਕੌਰ ਵੀ ਉਸ ਤਰੀਕੇ ਦਾ ਪਰਫਾਰਮ ਕਰ ਸਕਦੇ ਆ ਵਿਧਾਨ ਸਭਾ ਦੀਆਂ ਚੋਣਾਂ ਜਾਂ SGPC ਚੋਣਾਂ, ਜਾਂ ਪਰਿਵਾਰ ਚ ਇੱਕ ਹੀ ਮੈਂਬਰ ਸਿਆਸਤ ਚ ਹੋਏ? ਲੋਕੀ ਮੇਰੇ ਨਾਲੋਂ ਵੱਧ ਇਹਨਾਂ ਨੂੰ ਚਾਹੁੰਦੇ ਆ,
ਤੇ ਮੈਨੂੰ ਵੀ ਕਹਿ ਦਿੰਦੇ ਜੀ ਤੁਸੀਂ ਨਾ ਆਇਆ ਕਰੋ, ਬੀਬੀ ਜੀ ਨੂੰ ਭੇਜ ਦਿਆ ਕਰੋ, ਉਹਨਾਂ ਦਾ ਸੁਭਾਅ ਵੀ ਬਹੁਤ ਵਧੀਆ ਹੈ। ਤੇ ਲੋਕੀ ਹਾਲੇ ਮੈਂ ਨੀ ਕਹਿੰਦਾ ਤੇ ਕਹਿੰਦੇ ਆ, ਸਾਰੇ ਕਹਿ ਰਹੇ ਆ ਜੀ ਇਹਨਾਂ ਨੂੰ MLA ਦਾ ਇਲੈਕਸ਼ਨ ਉਰੇ ਤੁਸੀਂ ਲੜਾਓ, MLA ਅਸੀਂ ਬਣਾ ਦਾਂਗੇ। ਤੇ ਮੈਂ ਤਾਂ ਇਹਨਾਂ ਨੂੰ ਕਿਹਾ ਮਰਜ਼ੀ ਆ ਤੁਹਾਡੀ, ਜੇ ਤੁਸੀਂ ਐਕਟਿਵ ਚ ਆਉਣਾ ਹੈ ਸਿਆਸਤ ਚ ਤਾਂ ਤੁਹਾਡੀ ਮਰਜ਼ੀ ਹੈ, ਮੈਂ ਤਾਂ ਕਦੇ ਨੀ ਰੋਕਦਾ ਜੀ। ਜਦੋਂ ਤੁਸੀਂ ਮੱਥਾ ਲਾ ਰਹੇ ਹੋ ਖਾਸ ਤੌਰ ਤੇ ਬਾਦਲਾਣਾ, ਉੱਥੇ ਹਰਸਿਮਰਤ ਬਾਦਲ ਨੇ ਔਰ ਕਹਿੰਦੇ ਵਾਈਫ ਦਾ ਬੜਾ ਤਗੜਾ ਰੋਲ ਰਹਿੰਦਾ। ਰਾਜਾ ਵੜਿੰਗ ਦੀ ਘਰ ਵਾਲੀ ਅਸੀਂ ਦੇਖਦੇ ਹਾਂ ਪਾਰਲੀਮੈਂਟ ਚ ਬਹੁਤ ਐਕਟਿਵ ਨੇ, ਅਮ੍ਰਿਤਾ ਵੜਿੰਗ, ਪਰਨੀਤ ਕੌਰ ਖੁਦ ਮੈਂਬਰ ਪਾਰਲੀਮੈਂਟ ਨੇ। ਹਾਂਜੀ ਠੀਕ ਹੈ ਜੀ, ਪਰਨੀਤ ਕੌਰ ਤਾਂ ਹਾਰ ਕੇ ਜੀ ਨਹੀਂ, ਖੁਦ ਮੈਂਬਰ ਪਾਰਲੀਮੈਂਟ ਰਹੇ ਆ। ਨਹੀਂ ਇਹ ਮਰਜ਼ੀ ਆ, ਮੈਂ ਇਹਨਾਂ ਨੂੰ ਕਹੀ ਜਾਂਦਾ ਜੀ। ਤੇ ਵੈਸੇ ਕਹਿੰਦੇ ਸੀ ਵੀ ਸ਼ਾਇਦ ਮੈਂ ਲੜੂੰਗੀ, ਪਹਿਲਾਂ ਇਹਨਾਂ ਨੂੰ SGPC ਦਾ ਲੜਾਵਾਂਗੇ ਇਲੈਕਸ਼ਨ, ਤੇ ਉਸ ਤੋਂ ਬਾਅਦ ਫਿਰ MLA ਦਾ ਜੇ ਕਹਿਣਗੇ ਤਾਂ ਲੜਾ ਦਾਂਗੇ। ਜੀ ਕਰਦਾ ਤੁਹਾਡਾ, ਜਿਵੇਂ ਮਿਸਿਸ ਹੁਣ ਤਾਂ MP ਹੋ ਤੁਸੀਂ, ਤੁਸੀਂ ਖੁਦ MP ਬਣੋ ਜਾਂ ਤੁਸੀਂ MLA ਬਣੋ, ਜਿਵੇਂ ਭੱਠਲ ਹੋਰਾਂ ਦਾ ਇੱਕ ਟਾਈਮ ਨਾਮ ਰਿਹਾ ਜਾਂ ਹਰਸਿਮਰਤ ਬਾਦਲ ਹੋਰਾਂ ਦਾ ਮਾਲਵੇ ਦੀ ਧਰਤੀ ਤੇ ਨਾਮ ਹੈ, ਤੁਸੀਂ ਵੀ ਉਸ ਤਰੀਕੇ ਦਾ ਸੰਦੀਪ ਕੌਰ ਹੋਰਾਂ ਦਾ ਵੀ ਨਾਮ ਹੋਵੇ। ਦੇਖੋ ਮੈਨੂੰ ਨਾ ਜਿੱਦਾਂ ਕਹਿ ਲਓ ਸੋਸ਼ਲ ਵਰਕਿੰਗ ਦਾ ਬਹੁਤ ਹੈ ਸ਼ੌਂਕ ਨੇ, ਕਿ ਮੇਰੇ ਭਾਵਨਾ ਕਿ ਮੈਂ ਲੋਕਾਂ ਦੀ ਸੇਵਾ ਕਰਾਂ, ਕਿ ਜਿੱਥੇ ਤੱਕ ਵੀ ਮੇਰੇ ਹੋ ਸਕਦਾ ਕਿ ਮੈਂ ਪਹੁੰਚ ਕਰਾਂ ਉਹਨਾਂ ਤੱਕ ਜਿਹੜੇ ਮੇਰੇ ਜਿਹੜੇ ਬਿਲਕੁਲ ਹੀ ਉਹ ਨੇ ਹਨਾ, ਅਤੇ ਮੈਂ ਚਾਹੁੰਦੀ ਹਾਂ ਕਿ ਉਹਨਾਂ ਦੇ ਲਈ ਮੈਂ ਸੇਵਾ ਜ਼ਰੂਰ ਕਰਾਂ ਅਤੇ ਮੈਂ ਜ਼ਰੂਰ ਉਹਨਾਂ ਲਈ ਕੁਛ ਨਾ ਕੁਛ ਕਰਨਾ ਚਾਹੁੰਦੀ ਹਾਂ। ਚਲੋ ਲਾਸਟ ਸਵਾਲ ਹੈ, ਅੰਮ੍ਰਿਤਪਾਲ ਹੋਰਾਂ ਨਾਲ ਕੋਈ ਗੱਲਬਾਤ ਮੀਟਿੰਗ ਦਾ ਕੋਈ ਸਮਾਂ ਹੋਇਆ ਤੁਹਾਡਾ, ਕਦੋਂ ਮਿਲੋਗੇ? ਕਿਉਂਕਿ ਹੁਣ ਤਾਂ ਪਾਰਟੀ ਬਣਾਉਣੀ ਹੈ, ਅਕਾਲੀ ਦਲ ਨਾਮ ਰੱਖਿਆ ਜਾਣਾ ਹੈ, ਤਾਂ ਸਾਰੀ ਰੂਪ ਰੇਖਾ ਨੂੰ ਲੈ ਕੇ ਕੋਈ ਤੁਸੀਂ ਡਿਬਰੂਗੜ੍ਹ ਜਲ ਜਾਓਗੇ ਜਾਂ ਪਹਿਲਾਂ ਅਮਿਤ ਸ਼ਾਹ ਹੋਰਾਂ ਨਾਲ ਮਿਲ ਕੇ ਫਿਰ ਜਾਓਗੇ ਜਾਂ ਪਿਛਲੇ ਦਿਨਾਂ ਚ ਕੋਈ ਸੁਨੇਹਾ ਆਇਆ ਹੋਵੇ, ਕੋਈ ਗੱਲਬਾਤ ਹੋਈ ਹੋਵੇ? ਮੇਰੀ ਬਾਪੂ ਜੀ ਨਾਲ ਤਾਂ ਗੱਲ ਤਕਰੀਬਨ ਰੋਜ਼ ਹੀ ਹੁੰਦੀ ਹੈ, ਤੇ ਪਹਿਲਾਂ ਅਮਿਤ ਸ਼ਾਹ ਨੂੰ ਮਿਲੂੰਗਾ ਜੀ 28 ਤਰੀਕ ਨੂੰ, ਫਿਰ ਦੇਖਦੇ ਆ ਕੀ ਕਰਨਾ। ਮੈਨੂੰ ਆਸ ਹੈ ਕਿ ਉਹ ਨਿਰਾਸ਼ ਨਹੀਂ ਕਰਨਗੇ ਪਾਰਟੀ ਬਣਾਉਣ ਨੂੰ ਲੈ ਕੇ। ਨਹੀਂ ਜੀ ਅੰਮ੍ਰਿਤਪਾਲ ਨੂੰ ਬਾਹਰ ਕੱਢਣ ਨੂੰ ਲੈ ਨਹੀਂ, ਅੰਮ੍ਰਿਤਪਾਲ ਨਾਲ ਜਦੋਂ ਮਿਲੋਗੇ ਪਾਰਟੀ ਬਣਾ, ਉਹਨਾਂ ਨੇ ਹਾਮੀ ਭਰਤੀ ਹੈ ਪਾਰਟੀ ਬਣਾਉਣ ਨੂੰ ਲੈ ਕੇ, ਉਹ ਨਾਲ ਹੀ ਹੈ ਜੀ ਸਾਡੀ ਗੱਲ, ਕੋਈ ਫਰਕ ਨਹੀਂ ਹੈ, ਜੋ ਉਹਨਾਂ ਨੇ ਕਹਿਤਾ ਜਾਂ ਮੈਂ ਕਹਿਤਾ ਸਹਿਮਤ ਹੀ ਹਾਂ ਜੀ ਅਸੀਂ ਦੋਨੋਂ ਇੱਕ ਦੂਜੇ ਦੇ ਵਿਚਾਰ ਨਾਲ। ਧੰਨਵਾਦ ਬਹੁਤ। ਤਾਂ ਇਸ ਇੰਟਰਵਿਊ ਦੇ ਦੌਰਾਨ ਗੱਲਬਾਤ ਜਿਹੜੀ ਹੈ ਪਰਿਵਾਰਕ ਤੋਂ ਲੈ ਕੇ ਸਿਆਸੀ ਤੌਰ ਤੇ ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਕੀਤੀ ਔਰ ਇਹ ਕਿਹਾ ਕਿ ਪਾਰਟੀ ਜਲਦ ਬਣਾਈ ਜਾਏਗੀ ਔਰ ਪਾਰਟੀ ਦਾ ਨਾਮ ਅਕਾਲੀ ਦਲ ਦੇ ਨਾਲ ਜੋੜ ਕੇ ਰੱਖਿਆ ਜਾਏਗਾ, ਅਕਾਲੀ ਦਲ ਹੀ ਪਾਰਟੀ ਜਿਹੜੀ ਉਹ ਰਹੇਗੀ। SCPC ਚੋਣਾਂ ਲੜੀਆਂ ਜਾਣਗੀਆਂ, ਜ਼ਿਮਨੀ ਚੋਣਾਂ ਨੂੰ ਲੈ ਕੇ ਅਜੇ ਤੈਅ ਨਹੀਂ ਹੈ ਕਿ ਲੜਨਾ ਹੈ ਜਾਂ ਨਹੀਂ ਲੜਨਾ। ਕੈਮਰਾਮੈਨ ਸੁਖਜਿੰਦਰ ਦੇ ਨਾਲ ਪੰਕਜ ਇਕਪਾਈ, ਨਿਊਜ਼ 18 ਚੰਡੀਗੜ੍ਹ।